ਤੋਂ ਵਿਜ਼ਟਰ ਵੀਜ਼ਾ ਦੇ ਜਿਹੜੇ ਕੇਸ ਰਿਫਿਊਜ਼ ਹੋ ਜਾਂਦੇ ਨੇ, ਜਦੋਂ ਕੈਂਡੀਡੇਟਸ ਆ ਕੇ ਮਿਲਦੇ ਨੇ ਅਤੇ ਉਹ ਪੁੱਛਦੇ ਨੇ ਕਿ ਕੀ ਆਰਟੀਫਿਸ਼ਲ ਇੰਟੈਲੀਜੈਂਸ ਰਾਹੀਂ ਕੋਈ ਐਸਾ ਸੋਫਟਵੇਅਰ ਹਾਈ ਕਮਿਸ਼ਨ ਆਫ ਕੈਨੇਡਾ ਦੇ ਕੋਲ ਹੈ ਜੋ ਸਾਡੇ ਕੇਸ ਨੂੰ ਵੀਜ਼ਾ ਆਫਿਸਰ ਤੋਂ ਪਹਿਲਾਂ ਹੀ ਉਹਦੇ ਉੱਤੇ ਡਿਸੀਜ਼ਨ ਬਣਾ ਕੇ ਸਾਡੇ ਕੇਸ ਨੂੰ ਰਿਫਿਊਜ਼ ਕਰ ਦਿੰਦਾ, ਕਿ ਸਾਨੂੰ ਇਹ ਸੁਣਨ ਨੂੰ ਮਿਲਿਆ, ਤਾਂ ਮੈਂ ਤੁਹਾਨੂੰ ਇਹ ਇਨਫੋਰਮੇਸ਼ਨ ਸ਼ੇਅਰ ਕਰ ਦੇਣੀ ਚਾਹੁੰਦਾ ਕਿ ਚਨੂਕ ਨਾਂ ਦਾ ਜਿਹੜਾ ਸੋਫਟਵੇਅਰ ਜਿਹਦੇ ਉੱਤੇ ਇਹ ਗੱਲ ਕੀਤੀ ਜਾਂਦੀ ਹੈ ਕਿ ਉਹ AI ਰਾਹੀਂ ਕੇਸ ਦੇ ਉੱਤੇ ਡਿਸੀਜ਼ਨ ਬਣਾ ਕੇ ਤੁਹਾਡੇ ਕੇਸ ਨੂੰ ਰੀਜੈਕਟ ਕਰਕੇ ਵੀਜ਼ਾ ਆਫਿਸਰ ਤੋਂ ਪਹਿਲਾਂ ਹੀ ਉਹਦੇ ਉੱਤੇ ਡਿਸੀਜ਼ਨ ਬਣਾ ਕੇ ਤੁਹਾਨੂੰ ਰਿਫਿਊਜ਼ਲ ਲੈਟਰ ਭੇਜ ਦਿੰਦਾ, ਤਾਂ ਇਹ ਜਾਣਕਾਰੀ ਬਿਲਕੁਲ ਸਰਾਸਰ ਗਲਤ ਆ। ਚਨੂਕ ਆਰਟੀਫਿਸ਼ਲ ਇੰਟੈਲੀਜੈਂਸ ਰਾਹੀਂ ਕੰਮ ਨਹੀਂ ਕਰਦਾ, ਉਹਦਾ ਕੰਮ ਤੁਹਾਡੇ ਕੇਸ ਉੱਤੇ ਡਿਸੀਜ਼ਨ ਬਣਾਉਣਾ ਨਹੀਂ, ਉਹਦਾ ਕੰਮ ਆ ਤੁਹਾਡੇ ਕੇਸ ਨਾਲ ਸੰਬੰਧਿਤ GCMS ਵਿੱਚ ਪਈ ਹੋਈ ਇਨਫੋਰਮੇਸ਼ਨ ਨੂੰ ਸਿੰਪਲੀਫਾਈ ਕਰਕੇ ਵੀਜ਼ਾ ਆਫਿਸਰ ਤੱਕ ਪਹੁੰਚਦੀ ਕਰਨਾ, ਤਾਂ ਜੋ ਤੁਹਾਡੇ ਕੇਸ ਦੀ ਅਸੈਸਮੈਂਟ ਵੀਜ਼ਾ ਆਫਿਸਰ ਐਸ ਸੂਨ ਐਸ ਪੋਸੀਬਲ ਕਰਕੇ ਉਹਦਾ ਰਿਜ਼ਲਟ ਛੇਤੀ ਤੋਂ ਛੇਤੀ ਮੁਹੱਈਆ ਕਰਾ ਸਕੇ, ਅਤੇ ਤਾਂ ਜੋ ਕੇਸ ਪਾਇਲ ਆਪਣਾ ਹੋਣ, ਜਿਹੜਾ ਪ੍ਰੋਸੈਸਿੰਗ ਟਾਈਮ ਘੱਟ ਸਕੇ, ਕੇਸ ਡੀਲ ਕਰਨ ਦੇ ਵਿੱਚ ਤੇਜ਼ੀ ਲਿਆਂਦੀ ਜਾ ਸਕੇ। ਉਹਦਾ ਸਿਰਫ ਕੰਮ ਇੰਨਾ, ਅਥੋਰਿਟੀ ਜਿਹੜੀ ਵੀਜ਼ਾ ਆਫਿਸਰ ਕੋਲ ਹੀ ਆ ਵੀਜ਼ਾ ਦੇਣ ਦੀ ਜਾਂ ਰਿਫਿਊਜ਼ਲ ਦੇਣ ਦੀ, ਚਨੂਕ ਐਜ਼ ਆ ਵੀਜ਼ਾ ਆਫਿਸਰ ਕੰਮ ਨਹੀਂ ਕਰ ਸਕਦਾ, ਜਾਂ ਉਹ ਆਰਟੀਫਿਸ਼ਲ ਇੰਟੈਲੀਜੈਂਸ ਰਾਹੀਂ ਤੁਹਾਡੇ ਕੇਸ ਉੱਤੇ ਡਿਸੀਜ਼ਨ ਬਣਾ ਨਹੀਂ ਸਕਦਾ, ਨਾ ਹੀ ਉਹ ਬਣਾਉਂਦਾ, ਉਹ ਸਿਰਫ ਤੁਹਾਡੀ ਇਨਫੋਰਮੇਸ਼ਨ ਵੀਜ਼ਾ ਆਫਿਸਰ ਨੂੰ ਸਿੰਪਲੀਫਾਈ ਕਰਕੇ ਪਹੁੰਚ ਨਹੀਂ ਕਰਦਾ। ਧੰਨਵਾਦ।